अमेरिका विच ग्लोबल पंजाब टीवी ते कैनेडा विच चैनल पंजाबी देख रहे सारे ही दर्शकों का मैं अर्शदीप सिंह इस हफ्ताभरी प्रोग्राम 30 मिनट्स विच स्वागत करदा। सब तो पहला नज़र मार लैंदे आ सुर्खियां ते। चैनल पंजाबी दी टीम वालों साउथ एशियन मीडिया नाल कीते गए मीट एंड ग्रीट नूं मिलिया भरमा हुंगारा। टोरंटो विच चैनल ने नवें दफ्तर ते स्टूडियो का किया उद्घाटन। पंजाबी नाटक नहीं रहना इंडिया की टीम पुजी अमेरिका। 7 नवंबर न्यूयॉर्क होगा नाटक का शो। सनीवेल हिंदू टैंपल स्थित कम्यूनिटी सेंटर च होया नूरा भैणा का शो। हुण जान लैने खबरां विस्थार दे नाल। चैनल पंजाबी की पूरी टीम वालों ग्रेटर टोरंटो च साउथ एशियन मीडिया नाल मीट एंड ग्रीट प्रोग्राम नूं भरमा हुंगारा मिलिया। चैनल पंजाबी वालों अपना नवां दफ्तर अते स्टूडियो टोरंटो विखे खोल दिता गया है। यह दफ्तर पंजाब डेल्टा पार्क उत्ते स्थित है। इस प्रोग्राम बारे होर जानकारी लई नज़र मारदे आं बलजिंदर सिंह टंबर की रिपोर्ट उत्ते। कैनेडा च पंजाबी मीडिया नूं हलारा देण लई अते प्रवासी पंजाबियों नूं विरसे नाल जोड़ी रखण दे मंतव नाल चैनल पंजाबी वालों ग्लोबल पंजाब टीवी दे बैनर हेठ अपने नवें दफ्तर का उद्घाटन टोरंटो विखे किया गया। इस समागम विच कई अहम शख्सियतों ने शिरकत की अते चैनल पंजाबी की पूरी टीम नूं वधाई दित्ती। चैनल पंजाबी देखने वाले सारे ही स्रोतियां नूं प्यार मुहब्बत नाल सत श्री अकाल जी। और असी बधाई दिंदे आ बलजिंदर तंबड़ जी नूं अते उन्हां दी समुची टीम नूं। और चैनल पंजाबी दा जिहड़ा स्टूडियो आ इत्थे ब्रैम्पटन दे विच खोलण वास्ते आसमीत करदे आ। सो कम्यूनिटी दी वध तों वध इह सेवा करनगे और जिहड़ा वधिया तरीके नाल मैसेज आ उह सारयां तक सारयां दा पहुंचेगा। सत श्री अकाल जी। सो चैनल पंजाबी ने जिहड़ा नवां ऑफिस खोलिया ब्रैम्पटन दे विच, सो कनेडा दे विच पूरे कनेडा दे विच देखिया जांदा चैनल पंजाबी। सो नवां दफ्तर खोलण दे बहुत बहुत मेरे वल्लों संदीप सिंह बराड़ा वल्लों साडे परिवार वल्लों देसी रंग वल्लों बहुत बहुत वधाईयां दिंदे आ जी। चैनल पंजाबी नूं दिन दुगनी ते रात चौगनी तरक्की करे, बहुत धन्यवाद। सत श्री अकाल जी। सत श्री अकाल जी सारे दर्शकों नूं और चैनल पंजाबी दी सारी टीम नूं साडे नाल बहुत बहुत मुबारकबाद। खास मुबारकबाद तेजवीर तुग्गा साहब नूं और बलजिंदर तब्बड़ साहब नूं। वी विश यू ऑल द बेस्ट टू द इंटायर चैनल पंजाबी टीम। थैंक यू। सत श्री अकाल जी। तुसीं पंजाबी चैनल देख रहे हो, सारयां नूं बहुत बहुत मुबारकां और बलजिंदर तब्बड़ होरां नूं और तेजवीर तुग्गा होरां नूं बहुत बहुत मुबारकबाद दिंदे हां। तो नवें चैनल की बहुत शुभ इच्छावां और खूब कामयाबी करो और परमात्मा अगे अरदास करदे हां कि चढ़दी कला दे विच इह चैनल चले ते आउंदे दिनां विच वी असीं गल्लबात करदे रहांगे। मेहरबानी। सत श्री अकाल जी। चैनल पंजाबी वेख रहे सारे दर्शकों मेरे वालों सत श्री अकाल और चैनल पंजाबी वालों टोरंटो नवा स्टूडियो अस्टैबलिश कर ली, खास करके तेजवीर सिंह तुग्गा और बलजिंदर सिंह तंबड़ और इन्होंने सारी टीम को बहुत सारिया शुभकामना। असं आस करते हैं कि कम्यूनिटी के जोड़े मसले अगे लैके आने और कम्यूनिटी दसा के बिल्कुल पूरे उतरन। बहुत बहुत धन्यवाद सब। सत श्री अकाल जी। सत श्री अकाल जी। मेरा नाम परम गिल। असी सारे अज इतने चैनल पंजाबी के नवे स्टूडियो के ब्रैम्पटन पहुंचे हैं। मैं अपने वालों अपनी सारी ही कंजरवेटिव पार्टी के कॉकस वालों मैं सारी टीम नूं बहुत बहुत वधाई दिंदा। बहुत वधिया लगता जदों आपां देखते हैं कि अपनी कम्यूनिटी ग्रो हो रही है, उस दे नाल नाल इस तरह के जिहड़े बहुत ही वधिया चैनल है वह भी ग्रो हो रहे हैं। आई वुड लाइक टू टेक दिस अपॉर्चुनिटी टू कंग्रेचुलेट चैनल पंजाबी ऑन ओपनिंग देयर न्यू स्टूडियो राइट हियर इन ब्रैम्पटन। साडी सरकार दे वल्लों मैं चैनल पंजाबी नूं वधाई दिंदी हां जिहड़ा इन्हां ने एक अपना नवां स्टूडियो खोलिया है ब्रैम्पटन दे विच। कंग्रेचुलेशंस एंड वी विश यू मेनी ईयर्स ऑफ सक्सेस। थैंक यू। चैनल पंजाबी देख रहे सारे दर्शकों नूं हरजिंदर सिंह गिल वालों बहुत प्यार भरी सत श्री अकाल। और जिथे चैनल पंजाबी बड़ी कामयाबी दे नाल पहलां वी तुसीं देखदे रहे हो, असीं मुबारकबाद दिंदे जी सारी साडी ब्रैम्पटन दी टोरंटो दी टीम नूं। नवां ऑफिस चैनल पंजाबी दा हुण खुल चुक्या है। सिख रिसर्च इंस्टीट्यूट स्थानक फन एशिया हाल विच संस्था लई बेनीफिट डिनर दा आयोजन कीता गया, जिस डैलस दीआं नामवर शख्सियतां ने शिरकत कीती। इस बारे होर जानकारी लई देखदे आं हरजीत सिंह ढेसी दी खास रिपोर्ट। सिख रिसर्च इंस्टीट्यूट स्थानक फन एशिया हाल विखे संस्था के लिए बेनीफिट डिनर का आयोजन किया गया, जिस विच डैल्स दिया नामवर शख्सियतों ने शिरकत की। प्रोग्राम का आगाज करदिया डॉक्टर प्रीतिपाल कपूर ने संस्था के उद्देश अते प्राप्तियां बारे जानकारी दी। उस तो बाद सिख रिसर्च इंस्टीट्यूट की चेयरपर्सन बीबी इनी कौर ने अपने निजी तजर्बे सब नाल सांझे किए। उन्होंने विदेशों में नवी पीढ़ी को सिखी सिद्धांतों ते मां बोली नाल जोड़न लई मापियां नू पहलकदमी करन दा सुनेहा दिता। इस समागम के दौरान एक छोटी बच्ची सहज कौर ने अपने विचारां दी सांझ पाउंदे हुए कहा कि संस्था के कैंप बड़े सिख्यक ते रोचक हुंदे ने। समागम दौरान जसपाल सिंह चट्ठा ने कहा कि सानू अदारे की वध तो वध मदद करनी चाहीदी है। समागम के अंत विच डॉक्टर प्रीतपाल अते बीबी अपिंदर कौर वालों सब का सहयोग देने लई धन्नवाद किया गया। डैल्स तो हरजीत सिंह ढेसी के नाल अर्शदीप सिंह ग्लोबल पंजाब टीवी।
ਪੰਜਾਬੀ ਨਾਟਕ NRI ਨਹੀਂ ਰਹਿਣਾ ਇੰਡੀਆ ਦੀ ਟੀਮ ਅਮਰੀਕਾ ਪੁੱਜ ਗਈ ਹੈ। ਇਹ ਨਾਟਕ ਭਾਰਤ ਅੰਦਰਲੀਆਂ ਖਾਮੀਆਂ ਨੂੰ ਬਖੂਬੀ ਬਿਆਨਦਾ ਹੈ। ਇਹ ਨਾਟਕ ਦੀ ਟੀਮ ਵਿੱਚ ਕਾਮੇਡੀਅਨ ਬਿੰਨੂ ਢਿੱਲੋਂ ਵੀ ਸ਼ਾਮਲ ਹਨ। ਇਸ ਨਾਟਕ ਦਾ ਸ਼ੋਅ 7 ਨਵੰਬਰ ਨੂੰ ਨਿਊਯਾਰਕ ਵਿੱਚ ਹੋਵੇਗਾ। ਇਸ ਬਾਰੇ ਹੋਰ ਜਾਣਕਾਰੀ ਲਈ ਨਜ਼ਰ ਮਾਰਦੇ ਹਾਂ ਗਿੱਲ ਪ੍ਰਦੀਪ ਦੀ ਖਾਸ ਰਿਪੋਰਟ ਉੱਤੇ। ਪੰਜਾਬੀ ਸੱਭਿਆਚਾਰ ਨੂੰ ਬਾਹਰਲੇ ਮੁਲਕਾਂ ਵਿੱਚ ਜਿਉਂਦਾ ਰੱਖਣ ਲਈ ਵੱਖ ਵੱਖ ਪ੍ਰਮੋਟਰਾਂ ਵੱਲੋਂ ਪੰਜਾਬ ਤੋਂ ਕਲਾਕਾਰਾਂ ਨੂੰ ਸੱਦ ਕੇ ਉਹਨਾਂ ਦੇ ਸ਼ੋਅ ਕਰਵਾਏ ਜਾਂਦੇ ਨੇ। ਇਸੇ ਲੜੀ ਦੇ ਤਹਿਤ ਰਾਜਵੀਰ ਐਂਟਰਟੇਨਮੈਂਟ ਵੱਲੋਂ ਪੂਰੇ USA ਵਿੱਚ ਆਉਣ ਵਾਲੇ ਦਿਨਾਂ ਵਿੱਚ NRI ਨਹੀਂ ਰਹਿਣਾ ਇੰਡੀਆ ਦੇ ਨਾਂ ਹੇਠ ਸ਼ੋਅ ਕਰਵਾਏ ਜਾ ਰਹੇ ਨੇ, ਜਿਨ੍ਹਾਂ ਵਿੱਚ ਪੰਜਾਬ ਤੋਂ ਕਈ ਨਾਮਵਰ ਕਲਾਕਾਰ ਹਿੱਸਾ ਲੈ ਰਹੇ ਨੇ। ਇਹਨਾਂ ਵਿੱਚੋਂ ਕੁਝ ਕਲਾਕਾਰ ਅਮਰੀਕਾ ਪਹੁੰਚ ਚੁੱਕੇ ਨੇ, ਜਿਨ੍ਹਾਂ ਵਿੱਚ BN ਸ਼ਰਮਾ, ਕਰਮਜੀਤ ਅਨਮੋਲ, ਨੀਸ਼ਾ ਬਾਨੋ ਤੇ ਰਵਿੰਦਰ ਮੰਡ ਦੇ ਨਾਂ ਸ਼ਾਮਲ ਨੇ। NRI ਨਹੀਂ ਰਹਿਣਾ ਇੰਡੀਆ ਸ਼ੋਅਜ਼ ਦੇ ਟਾਈਟਲ ਤੋਂ ਹੀ ਪਤਾ ਲੱਗਦਾ ਕਿ ਇਹਨਾਂ ਸ਼ੋਅਜ਼ ਵਿੱਚ ਇੰਡੀਆ ਦੇ ਹਾਲਾਤਾਂ ਨੂੰ ਕਾਮੇਡੀ ਦਾ ਤੜਕਾ ਲਗਾ ਕੇ ਪੇਸ਼ ਕੀਤਾ ਜਾਵੇਗਾ, ਜੋ ਕਿ ਕੋਈ ਨਾ ਕੋਈ ਮੈਸੇਜ ਵੀ ਦੇਵੇਗਾ। ਜ਼ਿਕਰਯੋਗ ਹੈ ਕਿ ਇਹਨਾਂ ਸ਼ੋਅਜ਼ ਦੇ ਵਿੱਚ ਹੋਰਨਾਂ ਤੋਂ ਇਲਾਵਾ ਪ੍ਰਸਿੱਧ ਕਾਮੇਡੀਅਨ ਬਿੰਨੂ ਢਿੱਲੋਂ ਵੀ ਇਸ ਟੀਮ ਵਿੱਚ ਸ਼ਾਮਲ ਹੋਣਗੇ। ਸਾਰੇ ਕਲਾਕਾਰਾਂ ਨੇ ਗੱਲਬਾਤ ਦੌਰਾਨ ਇਹੀ ਗੱਲ ਕਹੀ ਹੈ ਕਿ ਉਹ ਸ਼ੋਅਜ਼ ਨੂੰ ਲੈ ਕੇ ਕਾਫੀ ਉਤਸ਼ਾਹਿਤ ਨੇ ਅਤੇ ਉਹਨਾਂ ਦੇ ਗਰੁੱਪ ਦੀ ਪੂਰੀ ਤਿਆਰੀ ਹੈ। ਸਾਡੀ ਤਾਂ ਸ਼ੋਅਜ਼ ਦੀ ਪੂਰੀ ਤਿਆਰੀ ਹੈ। ਠੀਕ ਹੈ ਵੀ ਸਫ਼ਰ ਲੰਮਾ ਸੀਗਾ ਤਾਂ ਥੋੜ੍ਹੇ ਥੱਕੇ ਹੋਏ ਹੈ, ਪਰ ਇਸ ਤਰ੍ਹਾਂ ਨਹੀਂ ਹੈ ਕਿ ਸਰੀਰ ਥੱਕਦਾ ਹੈ, ਪਰ ਅੰਦਰੋਂ ਤਾਂ ਕਲਾਕਾਰ ਨੂੰ ਹੋਰ ਉਤਸ਼ਾਹ ਮਿਲਦਾ ਹੈ ਜਦੋਂ ਉਹਨੂੰ ਪਰਫੋਰਮ ਕਰਨ ਦਾ ਮੌਕਾ ਮਿਲਦਾ। ਅਸੀਂ ਇੱਥੇ ਆ ਗਏ ਹਾਂ ਅਤੇ ਹੁਣ ਤੁਹਾਡੀ ਉਡੀਕ ਹੈ, ਤੁਹਾਡੇ ਰੂਬਰੂ ਹੋਵਾਂਗੇ ਸਾਰਿਆਂ ਦੇ ਕਿ ਅਸੀਂ ਬੜੀ ਦੇਰ ਬਾਅਦ ਆਏ, ਕਿਉਂਕਿ 2011 'ਚ ਆਏ ਸੀਗੇ ਨੋਟੀ ਬਾਬਾ ਇਨ ਟਾਊਨ ਲੈ ਕੇ, ਅਤੇ ਇਸ ਵਾਰੀ NRI ਨਹੀਂ ਰਹਿਣਾ ਇੰਡੀਆ ਲੈ ਕੇ ਆਏ ਹਾਂ ਔਰ ਬਹੁਤ ਐਕਸਾਈਟਮੈਂਟ ਔਰ ਬੜਾ ਕੁਛ ਨਵਾਂ ਹੈ। ਤੁਹਾਨੂੰ ਹਸਾ ਹਸਾ ਕੇ ਤੁਹਾਡੇ ਬੱਖੀਆਂ ਦੁਖਣ ਲਾ ਦੇਣੀਆਂ ਅਸੀਂ, ਇਹ ਤੁਹਾਡਾ ਮਤਲਬ ਡਾਕਟਰ ਡਾਕਟਰ ਨਾਲ ਹੀ ਲੈ ਕੇ ਆਏ ਹੋ, ਅਸੀਂ ਪੂਰਾ ਤੁਹਾਨੂੰ ਤੰਗ ਕਰਨਾ ਹਸਾ ਹਸਾ ਕੇ। ਬਹੁਤ ਜ਼ਿਆਦਾ ਵਧੀਆ ਜੀ, ਵੈਸੇ ਤਾਂ ਟਰੈਵਲ ਨਾਲ ਬਹੁਤ ਥੱਕੇ ਹੋਏ ਹਾਂ ਬਟ ਅੰਦਰੋਂ ਬਹੁਤ ਸਟਰੋਂਗ ਆ। ਸਾਨੂੰ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਸਾਰਿਆਂ ਨੂੰ ਖੁਸ਼ ਕਰੀਏ ਅਤੇ ਜਿਹੜੀਆਂ ਉਹਨਾਂ ਦੀਆਂ ਉਮੀਦਾਂ ਸੀ ਉਹਨਾਂ 'ਤੇ ਖਰੇ ਉਤਰੀਏ, ਪੂਰੀ ਤਿਆਰੀ ਦੇ ਨਾਲ ਜੀ ਅਸੀਂ ਆਏ ਹਾਂ। ਰਵਿੰਦਰ ਮੰਡ ਵੱਲੋਂ ਸਤਿ ਸ਼੍ਰੀ ਅਕਾਲ, BN ਸ਼ਰਮਾ ਜੀ ਬਿੰਨੂ ਢਿੱਲੋਂ ਅਤੇ ਕਰਮਜੀਤ ਅਨਮੋਲ ਕਰਨਗੇ ਕਮਾਲ, ਗਗਨ ਗਿੱਲ, ਜੱਗੀ ਧੂਰੀ, ਰੀਆ ਸਿੰਘ, ਨਿਸ਼ਾ ਬਾਨੋ ਅਤੇ ਰਘਵੀਰ ਬੋਲੀ ਪਾਉਣਗੇ ਧਮਾਲ। ਤੁਸੀਂ ਸਾਰੇ ਆਇਓ, ਇਕੱਲੇ ਨਹੀਂ ਆਉਣਾ, ਬੱਚਿਆਂ ਅਤੇ ਬਜ਼ੁਰਗਾਂ ਨੂੰ ਵੀ ਲਿਆਇਓ ਨਾਲ। ਹੋਰ ਕੋਈ ਸਵਾਲ? ਚੰਗਾ ਫਿਰ, ਸਤਿ ਸ਼੍ਰੀ ਅਕਾਲ। ਇਹ ਪੂਰੇ ਸ਼ੋਅਜ਼ ਰਾਜਵੀਰ ਐਂਟਰਟੇਨਮੈਂਟ ਵੱਲੋਂ ਸਾਰੇ ਅਮਰੀਕਾ ਵਿੱਚ ਸ਼ੋਅ ਕਰਵਾਏ ਜਾ ਰਹੇ ਨੇ, ਜਿਸ ਦੇ ਬਾਰੇ ਸਾਰੀ ਜਾਣਕਾਰੀ ਲਖਵੀਰ ਜੋਹਲ ਨੇ ਦਿੱਤੀ। ਸਾਡੀ ਟੀਮ USA ਵਿੱਚ ਅਰਾਈਵ ਕਰ ਚੁੱਕੀ ਹੈ। ਅੱਜ ਅਸੀਂ ਨਿਊਯਾਰਕ JFK ਏਅਰਪੋਰਟ 'ਤੇ ਖੜ੍ਹੇ ਹਾਂ ਅਤੇ BN ਸ਼ਰਮਾ ਜੀ, ਕਰਮਜੀਤ ਅਨਮੋਲ ਜੀ, ਨਿਸ਼ਾ ਬਾਨੋ ਜੀ ਅਤੇ ਮੰਡਵੀਰ ਸਪੈਸ਼ਲ ਚਿਹਰਾ ਤੇਰਾ ਦੇਖਣਾ, ਸਮ ਪੀਪਲ ਲਵ ਯੂ, ਦਿਸ ਯੂ ਡਿਡਨਟ ਗੈਟ ਅ ਵੀਜ਼ਾ ਐਂਡ ਹੀ ਇਜ਼ ਹੇਅਰ, ਥੈਂਕ ਫੋਰ ਸਪੋਰਟਿੰਗ ਅਸ। ਨਿਊਯਾਰਕ ਦਾ ਸ਼ੋਅ 7 ਨਵੰਬਰ ਨੂੰ ਰਾਜਵੀਰ ਐਂਟਰਟੇਨਮੈਂਟ ਅਤੇ ਪਵਾਰ ਬ੍ਰਦਰਸ ਵੱਲੋਂ ਗੋਲਡਨ ਸੈਂਟਰ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਤਰ੍ਹਾਂ ਦੇ ਸ਼ੋਅਜ਼ ਹੋਣ ਦੇ ਨਾਲ ਹਾਸੇ ਮਜ਼ਾਕ ਦੇ ਰਾਹੀਂ ਇੰਡੀਆ ਦੇ ਹਾਲਾਤ ਨੂੰ ਬਿਆਨ ਕੀਤਾ ਜਾਵੇਗਾ ਕਿ ਕਿਉਂ ਹੁਣ ਲੋਕ ਇੰਡੀਆ ਵਿੱਚ ਰਹਿਣਾ ਪਸੰਦ ਕਿਉਂ ਨਹੀਂ ਕਰਦੇ। ਉਮੀਦ ਹੈ ਕਿ NRI ਵੱਲੋਂ ਇਹਨਾਂ ਸ਼ੋਅਜ਼ ਨੂੰ ਭਰਵਾਂ ਹੁੰਗਾਰਾ ਦਿੱਤਾ ਜਾਵੇਗਾ। ਨਿਊਯਾਰਕ ਤੋਂ ਗਿੱਲ ਪ੍ਰਦੀਪ ਦੇ ਨਾਲ ਅਰਸ਼ਦੀਪ ਸਿੰਘ, ਗਲੋਬਲ ਪੰਜਾਬ TV। ਸ਼੍ਰੀ ਗੁਰੂ ਰਵਿਦਾਸ ਟੈਂਪਲ ਪਿਟਸਬਰਗ ਦੀ ਪ੍ਰਬੰਧਕ ਕਮੇਟੀ ਵੱਲੋਂ ਨੂਰਾ ਭੈਣਾਂ ਦਾ ਸਨਮਾਨ ਕੀਤਾ ਗਿਆ। ਸਨਮਾਨ ਪ੍ਰਾਪਤ ਕਰਨ ਤੋਂ ਬਾਅਦ ਨੂਰਾ ਭੈਣਾਂ ਦਾ ਕੀ ਕਹਿਣਾ ਸੀ, ਇਸ ਬਾਰੇ ਦੇਖਦਿਆਂ ਇਸ ਅਸ਼ੋਕ ਪੌਰਾ ਦੀ ਰਿਪੋਰਟ ਕੀ ਕਹਿੰਦੀ ਹੈ। ਸ਼੍ਰੀ ਗੁਰੂ ਰਵਿਦਾਸ ਟੈਂਪਲ ਪੀਟਰਸਬਰਗ ਦੀ ਪ੍ਰਬੰਧਕ ਕਮੇਟੀ ਵੱਲੋਂ ਲੰਘੇ ਐਤਵਾਰ ਆਪਣੀ ਨਿਵੇਕਲੀ ਗਾਇਕੀ ਲਈ ਬਹੁਚਰਚਿਤ ਨੂਰਾ ਭੈਣਾਂ ਨੂੰ ਸਨਮਾਨ ਦੇਣ ਲਈ ਉਚੇਚੇ ਤੌਰ 'ਤੇ ਸੱਦਾ ਦਿੱਤਾ ਗਿਆ। ਇੱਥੇ ਜੱਸੀ ਬੰਗਾ ਦੀ ਅਗਵਾਈ 'ਚ ਪੁੱਜੀਆਂ ਨੂਰਾ ਭੈਣਾਂ ਨੇ ਜਿੱਥੇ ਸ਼੍ਰੀ ਗੁਰੂ ਰਵਿਦਾਸ ਦੀ ਮਹਿਮਾ 'ਚ ਕੁਝ ਗੀਤਾਂ ਨੂੰ ਕਵਾਲੀ ਦੇ ਰੰਗ ਵਿੱਚ ਪੇਸ਼ ਕੀਤਾ, ਉੱਥੇ ਇਸ ਮੌਕੇ ਨੂਰਾ ਭੈਣਾਂ ਦੇ ਪਿਤਾ ਗੁਲਸ਼ਨ ਮੀਰ ਨੇ ਕਿਹਾ ਕਿ ਗੁਰੂ ਘਰ ਵੱਲੋਂ ਇਹਨਾਂ ਬੱਚਿਆਂ ਨੂੰ ਸਨਮਾਨ ਦੇਣਾ ਉਹਨਾਂ ਦੀ ਅਮਰੀਕਾ ਫੇਰੀ ਦਾ ਇੱਕ ਮਹੱਤਵਪੂਰਨ ਪਲ ਹੈ। ਇਸ ਮੌਕੇ ਗਲੋਬਲ ਪੰਜਾਬ TV ਨਾਲ ਗੱਲਬਾਤ ਕਰਦਿਆਂ ਗੁਲਸ਼ਨ ਮੀਰ, ਜੋਤੀ ਨੂਰਾ ਤੇ ਸੁਲਤਾਨਾ ਨੂਰਾ ਨੇ ਕਿਹਾ ਕਿ ਉਹ ਪਹਿਲੀ ਵਾਰ ਅਮਰੀਕਾ ਆਈਆਂ ਨੇ, ਜਿੱਥੇ ਕਿ ਸਮੂਹ ਪੰਜਾਬੀਆਂ ਵੱਲੋਂ ਹਰ ਥਾਂ ਉਹਨਾਂ ਨੂੰ ਹੱਥੀ ਛਾਵਾਂ ਕੀਤੀਆਂ ਜਾ ਰਹੀਆਂ ਨੇ। ਜੀ ਬੜੀ ਖੁਸ਼ੀ ਹੋਈ ਜੀ ਅਮਰੀਕਾ ਸ਼ਹਿਰ ਦੇ ਵਿੱਚ ਆ ਕੇ, ਔਰ ਬੜੇ ਭੈਣਾਂ ਭਰਾ ਮਿਲੇ ਔਰ ਉਹਨਾਂ ਦਾ ਬੜਾ ਪਿਆਰ ਮਿਲਿਆ ਜੀ, ਔਰ ਵਾਹਿਗੁਰੂ ਦੀ ਬੜੀ ਕਿਰਪਾ ਜੀ, ਔਰ ਬੜੇ ਸ਼ੁਕਰਗੁਜ਼ਾਰ ਹਾਂ ਜੀ ਤੁਹਾਡੇ ਸਾਰਿਆਂ ਦੇ। ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ। ਸਾਨੂੰ ਪਹਿਲੀ ਵਾਰ ਅਮਰੀਕਾ ਦੇ ਵਿੱਚ ਆ ਕੇ ਸਾਨੂੰ ਬਹੁਤ ਚੰਗਾ ਲੱਗਿਆ,
और लोगों का रिस्पोंस प्यार सानू बहुत मिलया और उम्मीद करते हैं सानू इतने प्यार रिस्पोंस दुआवां देंदे रहो। गुरु रविदास सभा के चेयरमैन फकीर चंद महिमी ने विचार प्रगट करदिया कहा कि उन्हों की हमेशा कोशिश रही है कि कम्यूनिटी का नाम उच्चा करन वाले कलाकारा नू उचेचे तौर पर बुला के मान सम्मान दिता जाए। वाहगुरु जी का खालसा श्री वाहगुरु जी की फतेह। साढ़े गुरु घर अज पंजाब तो बहुत ही मशहूर सिंगर नूरा सिस्टर आए हुए हैं। इन दोनों भैनों ने गायकी एक नवा मुकाम दिता है। असं अज इन्हों का मोस्ट वेलकम करते हैं अपने गुरु घर। थैंक यू। जिथे गुरु घर आईया संगतां ने इन्हां कुड़ियां दे धार्मिक गीतां नूं रज के सलाहिया। उत्थे इन्हां नाल पूरे चाह दे नाल फोटोआं खिचवाउण दा सिलसिला भी लंबी देर तक चलदा रहा। अपनी निमरता ते सादगी करके जानिया जांदियां नूरा भैणां ने लंगर हॉल विच संगत नाल बैठ के लंगर छकिया। प्रबंधक कमेटी वल्लों सिरोपाओ अते नकद राशि नाल नूरा भैणां दा सन्मान भी कीता। पीटर्सबर्ग कैलीफोर्निया तो एस अशोक पोरा दे नाल अर्शदीप सिंह, ग्लोबल पंजाब टीवी। राष्ट्रपिता महात्मा गांधी जिन्हां ने कि अहिंसा के राह ते पैरा दिंदा होया हिंसा के चलन वाले का विरोध किया। महात्मा गांधी का जन्मदिन पूरी दुनिया 2 अक्तूबर को मनाया जाता है। न्यूयॉर्क विखे गांधी जयंती के समागम किस तरह के सन इस बारे नज़र मारदे हैं गिल प्रदीप की खास रिपोर्ट उत्ते। महात्मा गांधी नूं राष्ट्रपिता के नाम नाल याद किया जाता है। महात्मा गांधी का जन्मदिन हर साल 2 अक्तूबर को सारी दुनिया च मनाया जाता है। भारत की आज़ादी च महात्मा गांधी वालों अहिंसा के मार्ग से चलदियां वड्डा योगदान पाया गया। जिथे पूरी दुनिया च महात्मा गांधी का जन्मदिन मनाया गया उत्थे इस मौके न्यूयॉर्क विखे 2 अक्तूबर 2015 नूं भारतीय विद्या भवन के कौंसलेट जनरल न्यूयॉर्क वालों मैनहैटन के यूनियन सिक्योर पार्क विच गांधी जी के बुत के कोल उन्हां दा 146वां जन्मदिन मनाया गया। इस मौके गांधी जी दे बुत ते हार पा के उन्हां नूं याद कीता गया अते नाल ही भारतीय विद्या भवन दे विद्यार्थियों वल्लों भजन भी गाए गए। इस मौके इंडियन कौंसलेट जनरल दिनेश्वर मुलायम विशेष तौर ते पहुंचे हुए सन अते उन्होंने आए हुए लोगों नूं संबोधन भी कीता। भारी मीह के बावजूद भी वड्डी गिनती च लोग इस प्रोग्राम च पहुंचे हुए सन। गांधी जी ने जिस भी क्षेत्र के बारे में सोचा, चाहे वो धर्म हो, चाहे वो राजनीति हो, चाहे वो जीवन का हर रोज का रोजमर्रा का जीवन हो, हर विषय में उनका जीवन एक आदर्श मात्र बनकर रह गया। कन्वे माय बेस्ट ग्रीटिंग्स टू द इंडियन कम्युनिटी, पर्टिकुलरली टू द भारतीय विद्या भवन who has organized this one, and once again I would like to convey my thanks for all the participants, for the community. Being non-violent is more difficult than getting violent. महात्मा गांधी दे कहे अनुसार सानू भी अहिंसा दे राह ते चल के अपने मिशन नू पूरा करना चाहिदा है। न्यूयॉर्क तो गिल प्रदीप दे नाल अर्शदीप सिंह, ग्लोबल पंजाब टीवी। इत्थे समा हुंदा एक छोटे जे ब्रेक दा, तुसीं बने रहो साडे नाल, मिलदे आं ब्रेक तो बाद। ब्रेक तो बाद एक बार फिर तुहाड़ा स्वागत है। नज़र मार लैंदे हां कुछ होर खबरां उत्ते। सरी विखे न्यूटन इलाके दे उम्मीदवारां दी डिबेट करवाई गई जिस च सारियां पार्टियां दे उम्मीदवारां ने हिस्सा लिया। इस बारे देखदे हां सुखविंदर संघा दी रिपोर्ट की कहिंदी है। कैनेडा विच फैडरल चोणां दे लई वक्खो-वक्खरे तरीके दे नाल चोण प्रचार हो रहा है। चोणां दे मद्देनज़र ही न्यूटन इलाके दे सारे उम्मीदवारां नूं फ्रैंकहर्ट सैकेंडरी स्कूल दे विच डिबेट लई बुलाया गया, जिथे कि पंजाबी भाईचारे के लोगों ने वध चढ़ के भाग लिया। कनेडियन फैडरल इलैक्शनस 19 अक्टूबर हो जा रही ने, जिस सदका न्यूटन के सारे कैंडीडेट्स न फ्रैंकहर्ट सैकेंडरी स्कूल दे विच एक डिबेट के लिए बुलाया गया। जो पैसे अज रेज हो रहे ਉਹ ਸਿਵੀ ਫਾਈਟਰ ਫਾਈਟਰਸ ਨੇ ਆਪਣੇ ਡਿਸਟ੍ਰੀਬਿਊਟ ਕਰੋਗੇ। ਕਈ ਸਾਲ ਹੋ ਗਏ ਜਿਹੜਾ ਮੇਅਰਸ ਗੈਲਾ ਹੁੰਦਾ, ਜਿਹੜੇ ਸਾਰੇ ਪ੍ਰੋਸੀਡਸ ਹੈ ਜਿਹੜੇ ਸਿਵੀ ਫਾਇਰ ਫਾਈਟਰਸ ਨੂੰ ਜਾਂਦੇ, ਜਿਹੜੇ ਸਿਵੀ ਫਾਇਰ ਫਾਈਟਰਸ ਹੈ ਅਲੱਗ ਅਲੱਗ ਜਗ੍ਹਾ ਦੇ ਵਿੱਚ, ਜਿਹੜੇ ਕੋਈ ਬਰਨ ਫੰਡ ਥੋੜ੍ਹੇ, ਕੋਈ ਹਸਪਤਾਲ ਥੋੜ੍ਹੇ, ਅਲੱਗ ਅਲੱਗ ਜਗ੍ਹਾ ਦੇ ਵਿੱਚ ਫਿਰ ਉਹ ਗਾਹਾਂ ਦਾਨ ਦਿੰਦੇ ਹੈਗੇ ਆ। ਸੋ ਵੀ ਹੈਵ ਸਕੂਲ ਪ੍ਰੋਗਰਾਮਸ, ਵੀਵ ਗਾਟ ਅ ਸਨੈਕ ਪ੍ਰੋਗਰਾਮ, ਵੀਵ ਗਾਟ ਯੂ ਨੋ ਰੈਸਲਿੰਗ ਪ੍ਰੋਗਰਾਮਸ ਐਂਡ ਯੂਥ ਪ੍ਰੋਗਰਾਮਸ, ਵੀ ਗਿਵ ਟੂ ਦ ਫੂਡ ਬੈਂਕ, ਵੀ ਗਿਵ ਦ ਸੈਂਟਰ ਆਫ ਚਾਈਲਡ ਡਿਵੈਲਪਮੈਂਟ ਸੈਟ, so we have a range of people that we help out. The Memorial Hospital, the mental health and addiction issues. To say that the Conservative government hasn't done anything, again, it's a myth which has been propagated.
I am going to talk on the facts which I have, not just on the myths that just for the sake of opposing we oppose things. We talk about poverty in Canada or affordable housing. We have invested over $2.3 billion annually on affordable housing. We can keep talking about, yes, we've got a great economic record, but I can tell you that I'm not saying this, Stats Canada says this, Prime Minister Stephen Harper has the worst job creation record since World War II. We created twice as many jobs in the same period as Conservatives did, and in, under Conservative, this is the worst growth record since Mr. Bannon. At this past summer in Surrey, where there was no water falling from the sky, for you to sit there and say that the Conservative government cares about the environment is literally the biggest load of crap I have ever heard. Surrey to Sukhvinder Sangha de naal Arshdeep Singh, Channel Punjabi Lai. ਗਾਖਲ ਬ੍ਰਦਰਸ ਤੇ ਯੂਨਾਈਟਿਡ ਸਪੋਰਟਸ ਕਲੱਬ ਕੈਲੀਫੋਰਨੀਆ ਵੱਲੋਂ ਕਬੱਡੀ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਗਾਖਲ ਬ੍ਰਦਰਸ ਨੇ ਐਲਾਨ ਕੀਤਾ ਕਿ ਇਸ ਵਾਰ ਬੇ ਏਰੀਆ ਸਪੋਰਟਸ ਕਲੱਬ ਦੀ ਟੀਮ ਜੇਕਰ ਫ੍ਰਿਜ਼ਨੋ ਕੱਪ ਜਿੱਤਦੀ ਹੈ ਤਾਂ ਉਸ ਨੂੰ $5,000 ਦਾ ਇਨਾਮ ਗਾਖਲ ਬ੍ਰਦਰਸ ਵੱਲੋਂ ਦਿੱਤਾ ਜਾਵੇਗਾ। ਇਸ ਸਮਾਗਮ ਬਾਰੇ ਦੇਖਦੇ ਹਾਂ ਐਸ ਅਸ਼ੋਕ ਭੌਰਾ ਦੀ ਰਿਪੋਰਟ, ਕੀ ਕਹਿੰਦੀ ਹੈ। ਗਾਖਲ ਬ੍ਰਦਰਸ ਤੇ ਯੂਨਾਈਟਿਡ ਸਪੋਰਟਸ ਕਲੱਬ ਕੈਲੀਫੋਰਨੀਆ ਵੱਲੋਂ ਵਾਟਰਮਿਲ ਦੇ ਆਪਣੇ AI ਟਰੈਕਿੰਗ ਦੇ ਮੁੱਖ ਦਫ਼ਤਰ ਵਿੱਚ ਲੰਘੇ ਸੋਮਵਾਰ ਨੂੰ ਕੀਤੇ ਗਏ ਇੱਕ ਵਿਸ਼ੇਸ਼ ਇਕੱਠ ਦੌਰਾਨ ਨਾਮੀ ਕਬੱਡੀ ਖਿਡਾਰੀਆਂ ਨਾਲ ਇੱਕ ਖਾਸ ਮੁਲਾਕਾਤ ਦਾ ਪ੍ਰਬੰਧ ਕੀਤਾ ਗਿਆ। ਬੇ ਏਰੀਆ ਸਪੋਰਟਸ ਕਲੱਬ ਦੀ ਟੀਮ ਵੱਲੋਂ ਪਿਛਲੇ ਅਰਸੇ ਦੌਰਾਨ ਜਿੱਤੇ 4 ਕਬੱਡੀ ਕਲੱਪਾਂ ਲਈ ਸਮੁੱਚੀ ਟੀਮ ਨੂੰ ਪ੍ਰਬੰਧਕਾਂ ਵੱਲੋਂ ਵਧਾਈ ਦਿੰਦਿਆਂ ਯੂਨਾਈਟਿਡ ਸਪੋਰਟਸ ਕਲੱਬ ਦੇ ਚੇਅਰਮੈਨ ਅਮੋਲਕ ਸਿੰਘ ਗਾਖਲ ਨੇ ਕਿਹਾ ਕਿ ਰੁੜਕੇ ਵਾਲੇ ਸੰਧੂ ਭਰਾਵਾਂ ਵੱਲੋਂ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਲਈ ਲਗਾਤਾਰ ਤਨਦੇਹੀ ਨਾਲ ਕੰਮ ਕੀਤਾ ਜਾ ਰਿਹਾ ਹੈ। ਇਸ ਦਾ ਹੀ ਸਿੱਟਾ ਹੈ ਕਿ ਟੀਮ ਅਤੇ ਕਲੱਬ ਲਗਾਤਾਰ ਰਾਸ਼ਟਰੀ ਪੱਧਰ ਉੱਤੇ ਆਪਣੀ ਪਛਾਣ ਸਮੁੱਚੇ ਅਮਰੀਕਾ ਅਤੇ ਕੈਨੇਡਾ ਵਿੱਚ ਬਣਾ ਚੁੱਕਾ ਹੈ। ਸੈਂਟਾ ਕਰੂਜ਼ ਦੇ ਇੱਕ ਰੈਸਟੋਰੈਂਟ ਵਿੱਚ ਜੇਤੂ ਕਬੱਡੀ ਟੀਮ ਨੂੰ ਦਿੱਤੇ ਰਾਤ ਦੇ ਖਾਣੇ ਸਮੇਂ ਬੋਲਦਿਆਂ ਬੇ ਏਰੀਆ ਸਪੋਰਟਸ ਕਲੱਬ ਦੇ ਚੇਅਰਮੈਨ ਬਲਜੀਤ ਸਿੰਘ ਸੰਧੂ ਨੇ ਕਿਹਾ ਕਿ ਅਸੀਂ ਪਹਿਲਾਂ ਸਾਰੇ ਭਰਾ ਆਪ ਕਬੱਡੀ ਖੇਡਦੇ ਰਹੇ ਹਾਂ ਅਤੇ ਹੁਣ ਅਸੀਂ ਪਿਛਲੇ 15 ਸਾਲਾਂ ਤੋਂ ਅੰਤਰਰਾਸ਼ਟਰੀ ਪੱਧਰ 'ਤੇ ਕਬੱਡੀ ਨੂੰ ਪ੍ਰਮੋਟ ਕਰਨ ਲਈ ਲਗਾਤਾਰ ਯਤਨ ਕਰ ਰਹੇ ਹਾਂ। ਇਸ ਮੌਕੇ 'ਤੇ ਯੂਨਾਈਟਿਡ ਸਪੋਰਟਸ ਕਲੱਬ ਦੇ ਜਨਰਲ ਸਕੱਤਰ ਗੁਰਦਾਵਰ ਸਿੰਘ ਮਹਿੜੂ ਨੇ ਵੀ ਜੇਤੂ ਟੀਮ ਨੂੰ ਵਧਾਈ ਦਿੱਤੀ। ਇਕਬਾਲ ਗਾਖਲ, ਪਲਵਿੰਦਰ ਸਿੰਘ ਗਾਖਲ, ਬਲਵੀਰ ਸਿੰਘ ਭਾਟੀਆ, ਅਕਾਲੀ ਆਗੂ ਕੁਲਵੰਤ ਸਿੰਘ ਖਹਿਰਾ, ਮੰਗਲ ਸਿੰਘ ਪੰਡਾਲ, ਨਰਿੰਦਰ ਸਹੋਤਾ ਵਰਗੀਆਂ ਨਾਮੀ ਹਸਤੀਆਂ ਵੀ ਇਸ ਖੇਡ ਨੂੰ ਉਤਸ਼ਾਹਿਤ ਕਰਨ ਲਈ ਜਸ਼ਨ ਸਮਾਰੋਹ ਵਿੱਚ ਹਾਜ਼ਰ ਸਨ। ਅਮੋਲਕ ਸਿੰਘ ਗਾਖਲ ਨੇ ਆਖਰ ਵਿੱਚ ਐਲਾਨ ਕਰਦਿਆਂ ਕਿਹਾ ਕਿ ਬੇ ਏਰੀਆ ਸਪੋਰਟਸ ਕਲੱਬ ਦੀ ਕਬੱਡੀ ਟੀਮ ਅਗਲੇ ਦਿਨਾਂ ਵਿੱਚ ਹੋਣ ਵਾਲਾ ਫ੍ਰਿਜ਼ਨੋ ਕੱਪ ਜਿੱਤਦੀ ਹੈ ਤਾਂ ਜਿਵੇਂ ਅੱਜ ਇਸ ਕਬੱਡੀ ਟੀਮ ਨੂੰ ਨਗਦ ਇਨਾਮ ਦਿੱਤਾ ਗਿਆ ਹੈ ਉਵੇਂ ਹੀ $5,000 ਦਾ ਵਿਸ਼ੇਸ਼ ਇਨਾਮ ਗਾਖਲ ਭਰਾਵਾਂ ਵੱਲੋਂ ਇਸ ਕਬੱਡੀ ਟੀਮ ਨੂੰ ਦਿੱਤਾ ਜਾਵੇਗਾ। ਸੋ ਅਸੀਂ ਪ੍ਰੋਮਿਸ ਕਰਦੇ ਹਾਂ ਕਿ ਬੱਚਿਆਂ ਨੂੰ ਡਰੱਗ ਤੋਂ ਦੂਰ ਕਰਨ ਲਈ ਜਿੱਦਾਂ ਅੱਗੇ ਵੀ ਸਪੋਰਟਸ ਮੇਲੇ ਕਰਾਉਂਦੇ ਹਾਂ, ਸੋ ਇੱਦਾਂ ਹੀ ਇਹ ਸਪੋਰਟਸ ਮੇਲੇ ਅਗਲੇ ਸਾਲ ਬਹੁਤ ਵੱਡੇ ਲੈਵਲ 'ਤੇ 4 ਹੋਣਗੇ। ਇਹਦੀਆਂ ਡੇਟਾ ਅਨਾਊਂਸ ਕਰ ਦਿੱਤੀਆਂ ਜਾਣਗੀਆਂ ਜਿੱਦਾਂ ਗਰਾਊਂਡਾਂ ਬੁੱਕ ਹੁੰਦੀਆਂ ਆ। ਸੋ ਕਿਸੇ ਹੋਰ ਕਲੱਬ ਨੇ ਵੀ ਜੇ ਸਾਡੇ ਨਾਲ ਰਲ ਕੇ ਮੇਲਾ ਕਰਾਉਣਾ ਹੋਵੇ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਫੋਨ ਨੰਬਰ ਦਿਆਂਗੇ, ਉਹ ਕੋਆਰਡੀਨੇਟ ਕਰ ਲਵੇ। ਸੋ ਕਿਉਂਕਿ ਸਾਡਾ ਮੇਨ ਮਕਸਦ ਕਬੱਡੀ ਨੂੰ ਵੀ ਉੱਪਰ ਚੱਕਣਾ ਆ, ਕਿਸੇ ਨਾਲ ਈਰਖਾ ਭਾਵਨਾ ਦਾ ਸਾਡਾ ਕੋਈ ਮਤਲਬ ਨਹੀਂ। ਇਸ ਮੌਕੇ 'ਤੇ ਖਿਡਾਰੀਆਂ ਦੇ ਚਿਹਰੇ 'ਤੇ ਰੌਣਕ ਕਬੱਡੀ ਦੀ ਚੜ੍ਹਦੀ ਕਲਾ ਦੇ ਪ੍ਰਤੀਕ ਵਜੋਂ ਨਜ਼ਰ ਆ ਰਹੀ ਸੀ। ਵਾਟਸਨ ਵੈਲ ਕੈਲੀਫੋਰਨੀਆ ਤੋਂ ਇਸ ਅਸ਼ੋਕ ਭੌਰਾ ਦੇ ਨਾਲ ਅਰਸ਼ਦੀਪ ਸਿੰਘ, ਗਲੋਬਲ ਪੰਜਾਬ TV। ਪੰਜਾਬੀ ਗਾਇਕੀ ਦਾ ਸਫ਼ਰ ਸ਼ੁਰੂ ਕਰਨ ਜਾ ਰਹੀ ਗਾਇਕਾ ਰਣਜੀਤ ਕੌਰ ਦਾ ਸ਼ੋਅ ਗਦਰੀ ਬਾਬੀਆਂ ਦੇ ਨਾਂ ਨਾਲ ਜਾਣੇ ਜਾਂਦੇ ਸ਼ਹਿਰ ਸਟਾਕਨ ਵਿਖੇ ਕਰਵਾਇਆ ਗਿਆ। ਇਸ ਸ਼ੋਅ ਬਾਰੇ ਕੁਲਵੰਤ ਸਿੰਘ ਉੱਬੀ ਤਾਲੀਆਂ ਦੀ ਰਿਪੋਰਟ ਕੀ ਕਹਿੰਦੀ ਹੈ, ਆਓ ਨਜ਼ਰ ਮਾਰਦੇ ਹਾਂ। ਪੰਜਾਬੀ ਸਾਫ਼ ਸੁਥਰੀ ਗਾਇਕੀ ਨੂੰ ਪ੍ਰਫੁੱਲਿਤ ਕਰਨ ਵਾਲੇ ਅਵਤਾਰ ਲਾਖਾ ਅਤੇ ਸਹਿਯੋਗੀਆਂ ਨੇ ਪੰਜਾਬੀ ਗਾਇਕੀ ਅੰਦਰ ਆਪਣਾ ਸਫ਼ਰ ਸ਼ੁਰੂ ਕਰਨ ਜਾ ਰਹੀ ਰਣਜੀਤ ਕੌਰ ਦੇ ਗੀਤਾਂ ਦੀ ਸ਼ਾਮ ਦਾ ਆਗਾਜ਼ ਗਦਰੀ ਬਾਬਿਆਂ ਦੇ ਨਾਂ ਦੇ ਨਾਲ ਜਾਣੇ ਜਾਂਦੇ ਸ਼ਹਿਰ ਸਕਾਟਨ ਵਿੱਚ ਕੀਤਾ। ਇਸ ਮਹਿਫਿਲ 'ਚ ਇੱਕ ਵਿਲੱਖਣਤਾ ਇਹ ਸੀ ਕਿ ਪ੍ਰੋਗਰਾਮ ਦੌਰਾਨ ਸਰੋਤਿਆਂ ਵਿੱਚ ਬਹੁਗਿਣਤੀ ਲੇਖਕ, ਕਵੀ, ਗੀਤਕਾਰ ਅਤੇ ਸੰਗੀਤ ਦੀ ਦੁਨੀਆ ਨਾਲ ਜੁੜੀਆਂ ਸ਼ਖਸੀਅਤਾਂ ਨੂੰ ਵੀ ਬੁਲਾਇਆ ਗਿਆ ਸੀ। ਇਸ ਸਮੇਂ ਰਣਜੀਤ ਕੌਰ ਨੇ ਹਾਜ਼ਰੀਨ ਹਸਤੀਆਂ ਦੇ ਗੀਤਾਂ ਨੂੰ ਗਾਉਣ ਦੇ ਨਾਲ ਨਾਲ ਹੋਰ ਬਹੁਤ ਸਾਰੇ ਪ੍ਰਸਿੱਧ ਗੀਤਾਂ ਨੂੰ ਵੀ ਗਾ ਕੇ ਵਾਹ ਵਾਹ ਖੱਟੀ। ਘੰਟੇ ਦੇ ਕਰੀਬ ਇਸ ਪ੍ਰੋਗਰਾਮ ਵਿੱਚ ਗਾਇਕਾਂ ਨੇ ਇਕੱਲਿਆਂ ਆਪਣੀ ਮਧੁਰ ਆਵਾਜ਼ ਰਾਹੀਂ ਕੀਲੀ ਰੱਖਿਆ। ਇਸ ਸਮੇਂ ਗਜ਼ਲ ਤੇ ਸੰਗੀਤ ਦੇ ਉਸਤਾਦ ਗਾਇਕ ਸੁਖਦੇਵ ਸਾਹਿਲ, ਪ੍ਰਸਿੱਧ ਗਾਇਕ ਧਰਮਵੀਰ ਥਾਂਦੀ ਤੇ ਚੰਦਨ ਸਿੰਘ ਨੇ ਆਪਣੇ ਫਨ ਦਾ ਇਜ਼ਹਾਰ ਕੀਤਾ।
ਜਦਕਿ ਕਵੀਆਂ ਵਿੱਚੋਂ ਕੁਲਵੰਤ ਸਿੰਘ ਸੇਖੋ, ਜਸਵੰਤ ਸਿੰਘ ਸਾਧ, ਮੋਟੀ ਸਿੰਘ ਅਤੇ ਪਾਲੀ ਧਨੌਲਾ ਨੇ ਵੀ ਹਾਜ਼ਰੀ ਲਵਾਈ। ਇਸ ਸਮੇਂ ਸਟੇਜ ਸੰਚਾਲਨ ਅਤੇ ਕਾਮੇਡੀ ਦੀ ਸੇਵਾ ਵਿਜੇ ਨੇ ਬਾਖੂਬੀ ਨਿਭਾਈ। ਅੰਤ ਆਪਣੀਆਂ ਅਮਿੱਟ ਪੈੜਾਂ ਛੱਡਦੀ ਹੋਈ ਇਹ ਮਹਿਫਿਲ ਯਾਦਗਾਰੀ ਹੋ ਨਿਬੜੀ। ਇਸ ਸਮੇਂ ਗਲੋਬਲ ਪੰਜਾਬ ਟੀਵੀ ਵੱਲੋਂ ਸੁਖਦੇਵ ਸਾਹਿਲ, ਅਵਤਾਰ ਲਾਖਾ, ਹਰਵਿੰਦਰ ਕੌਰ, ਚੰਦਨ ਰਣਜੀਤ ਕੌਰ ਤੇ ਕਮਲੇਸ਼ ਲਾਖਾ ਨਾਲ ਗੱਲਬਾਤ ਵੀ ਕੀਤੀ ਗਈ। ਬਸ ਜੀ, ਵਧੀਆ ਲੱਗਦਾ ਜੀ ਨਵੇਂ ਬੰਦਿਆਂ ਨੂੰ ਲਿਆ ਕੇ ਮੋਹਰੇ। ਅੱਜ ਦੀ ਮੁਕੰਮਲ ਤੌਰ 'ਤੇ ਜਿਹੜੀ ਮਹਿਫਿਲ ਸੀ ਉਹ ਨੇਪਰੇ ਚੜ੍ਹੀ। ਇਹਦੇ 'ਚ ਬਹੁਤ ਸਾਰੇ ਦੋਸਤਾਂ ਦਾ ਹੱਥ ਆ। ਮਜੀਸ਼ੀਅਨ ਬਹੁਤ ਅੱਛੇ ਸੀਗੇ, ਰੋਬਿਨ ਸਾਹਿਬ, ਅਸ਼ਨੀਲ ਔਰ ਸੈਯਦ ਸਾਹਿਬ, ਅਤੇ ਬਾਕੀ ਸੁਣਨ ਵਾਲੇ ਵੀ ਜਿਹੜੇ ਸੀ ਉਹ ਬਹੁਤ ਹੀ ਉਮਦਾ ਗਾਇਕੀ ਨੂੰ ਜਿਹੜੇ ਸੁਣਦੇ ਆ ਉਹੀ ਅੱਜ ਦੋਸਤ ਬੈਠੇ ਸੀ। ਸਾਨੂੰ ਇਹ ਪ੍ਰੋਗਰਾਮ ਬਹੁਤ ਵਧੀਆ ਲੱਗਾ ਅਤੇ ਅਸੀਂ ਚਾਹੁੰਦੇ ਹਾਂ ਕਿ ਇਹ ਪ੍ਰੋਗਰਾਮ ਵਾਰ-ਵਾਰ ਹੁੰਦਾ ਰਹੇ। ਅੱਜ ਰਣਜੀਤ ਕੌਰ ਜੀ ਦਾ ਪ੍ਰੋਗਰਾਮ ਦੇਖਿਆ, ਸਾਨੂੰ ਬਹੁਤ ਸੋਹਣਾ ਲੱਗਿਆ, ਅਸੀਂ ਬਹੁਤ ਇੰਜੋਏ ਕੀਤਾ ਅਤੇ ਇੱਕ ਪਰਿਵਾਰਿਕ ਪ੍ਰੋਗਰਾਮ ਸੀਗਾ, ਅਸੀਂ ਸਾਰਿਆਂ ਨੇ ਬੈਠ ਕੇ ਸੁਣਿਆ। ਅੱਜ ਸਟਾਕਟਨ ਦੇ ਵਿੱਚ ਰਣਜੀਤ ਕੌਰ ਦੀ ਗਾਇਕੀ ਦੁਆਰਾ ਇੱਕ ਸ਼ਾਨਦਾਰ ਮਹਿਫਲ ਦਾ ਆਗਾਜ਼ ਕੀਤਾ ਗਿਆ, ਜਿੱਥੇ ਉਹਨਾਂ ਨੇ ਆਪਣੀ ਪੁਰਾਣੇ ਗੀਤਾਂ ਨੂੰ ਗੀਤਕਾਰਾਂ ਨੂੰ ਵੀ ਯਾਦ ਕੀਤਾ ਅਤੇ ਆਪਣੇ ਵੱਲੋਂ ਬਹੁਤ ਵਧੀਆ ਬੁਲੰਦ ਆਵਾਜ਼ ਦੇ ਵਿੱਚ ਗੀਤ ਗਾ ਕੇ ਸਰੋਤਿਆਂ ਦਾ ਮਨੋਰੰਜਨ ਕੀਤਾ। ਮੈਂ ਕੁਲਵੰਤ ਉੱਬੀ ਤਾਲੀਆਂ ਆਪਣੇ ਸਾਥੀ ਨੀਟਾ ਮਾਸ਼ੀਕੇ ਅਤੇ ਕੈਮਰਾਮੈਨ ਚੰਦਨ ਦੇ ਨਾਲ ਫ੍ਰੀਨੋ ਤੋਂ ਗਲੋਬਲ ਪੰਜਾਬ ਟੀਵੀ ਲਈ। ਅੱਜ ਕੱਲ੍ਹ ਅਮਰੀਕਾ ਦੌਰੇ ਉੱਤੇ ਗਈਆਂ ਨੂਰਾ ਭੈਣਾਂ ਦਾ ਸ਼ੋਅ ਸਨੀਵੇਲ ਹਿੰਦੂ ਟੈਂਪਲ ਦੇ ਕਮਿਊਨਿਟੀ ਸੈਂਟਰ ਵਿਖੇ ਹੋਇਆ, ਜਿਸ ਨੂੰ ਕਿ ਦਰਸ਼ਕਾਂ ਨੇ ਭਰਮਾ ਹੁੰਗਾਰਾ ਦਿੱਤਾ। ਸ਼ੋਅ ਦੌਰਾਨ ਹਾਲ ਦਾ ਮਾਹੌਲ ਕਿਸ ਤਰ੍ਹਾਂ ਦਾ ਸੀ, ਇਸ ਬਾਰੇ ਜਾਣਨ ਲਈ ਨਜ਼ਰ ਮਾਰਦੇ ਹਾਂ ਇਸ ਸ਼ੋਅ ਭੌਰਾ ਦੀ ਰਿਪੋਰਟ ਉੱਤੇ। ਸੂਫੀ ਗਾਇਕੀ ਅਤੇ ਕਵਾਲੀ ਗਾਇਕੀ ਦੀ ਪਰੰਪਰਾ ਨੂੰ ਮੁੜ ਤੋਂ ਸਿਖਰ ਦੇਣ ਵਾਲੀਆਂ ਨੂਰਾ ਭੈਣਾਂ ਅੱਜ ਕੱਲ੍ਹ 5-star ਇੰਟਰਟੇਨਮੈਂਟ ਦੇ ਸੱਦੇ ਤੇ ਜੱਸੀ ਬੰਗਾ ਦੀ ਅਗਵਾਈ ਹੇਠ ਅਮਰੀਕਾ ਦੇ ਵੱਖ ਵੱਖ ਸ਼ਹਿਰਾਂ 'ਚ ਆਪਣੀ ਗਾਇਕੀ ਦਾ ਨਵਾਂ ਅਤੇ ਨਿਵੇਕਲਾ ਰੰਗ ਪੇਸ਼ ਕਰ ਰਹੀਆਂ ਨੇ। ਦ ਮਸਤ ਕਲੰਦਰ, ਮਸਤ ਮਸਤ, ਵੰਗਾ ਚੜਾ ਲਓ ਕੁੜੀਓ, ਮੇਰੇ ਸਾਈਂ ਦੇ ਦਰਬਾਰ ਦੀਆਂ ਆਦਿ ਰੰਗਾਂ ਨੂੰ ਪੇਸ਼ ਕਰਨ ਦਾ ਜਿਹੜਾ ਅੰਦਾਜ਼ ਲੰਘੇ ਸ਼ਨੀਵਾਰ ਦੀ ਰਾਤ ਨੂੰ ਕੈਲੀਫੋਰਨੀਆ ਦੇ ਸਨੀਵੇਲ ਹਿੰਦੂ ਟੈਂਪਲ ਸਥਿਤ ਕਮਿਊਨਿਟੀ ਸੈਂਟਰ ਵਿੱਚ ਇਹਨਾਂ ਭੈਣਾਂ ਨੇ ਅੱਧੀ ਰਾਤ ਤੱਕ ਵਿਖੇਰਿਆ, ਉਹ ਸਿਲੀਕੋਨ ਵੈਲੀ ਅਤੇ ਬੇ ਏਰੀਆ ਵਿੱਚ ਵਸਦੇ ਪੰਜਾਬੀਆਂ ਨੂੰ ਬਹੁਤ ਦੇਰ ਤੱਕ ਨਹੀਂ ਭੁੱਲੇਗਾ। ਬੱਬੂ ਵਾਲੀਆ ਦੇ ਪ੍ਰਬੰਧ ਹੇਠ ਸੂਫੀ ਸ਼ਾਮ ਦਾ ਆਯੋਜਨ ਕੀਤਾ ਗਿਆ ਸੀ, ਜਿਸ 'ਚ ਨਾ ਸਿਰਫ ਇਹਨਾਂ ਕੁੜੀਆਂ ਦੇ ਸੰਗੀਤ ਨਾਲ ਗਹਿਗਚ ਹੋ ਕੇ ਗਾਇਕੀ ਦੀ ਪੇਸ਼ਕਾਰੀ ਸਲਾਹਣਯੋਗ ਰਹੀ, ਸਗੋਂ ਕਈ ਵਾਰ ਮਾਹੌਲ ਇਸ ਤਰ੍ਹਾਂ ਦਾ ਵੀ ਬਣਿਆ ਕਿ ਸਰੋਤੇ ਆਪਣੀ ਮਸਤੀ 'ਚ ਨੱਚਦੇ ਗਾਉਂਦੇ ਵੇਖੇ ਗਏ। ਜਿੱਥੇ ਜੋਤੀ ਨੂਰਾ ਅਤੇ ਸੁਲਤਾਨਾ ਨੂਰਾ ਨੂੰ ਵੇਖਣ ਲਈ ਪੰਜਾਬੀਆਂ 'ਚ ਭਾਰੀ ਉਤਸੁਕਤਾ ਸੀ ਅਤੇ ਮਾਰਫਤ ਗਾਇਕੀ ਦਾ ਸ਼ਾਇਦ ਪਹਿਲੀ ਵਾਰ ਸਿਖਰ ਹੋ ਰਿਹਾ ਸੀ, ਉੱਥੇ ਹੀ ਇਹਨਾਂ ਭੈਣਾਂ ਦੇ ਪਿਤਾ ਗੁਲਸ਼ਨ ਮੀਰ ਨੇ ਸੂਫੀਆਨਾ ਕਲਾਮ ਮੈਂ ਤਾਂ ਪੀਣੀ ਹੈ ਕਵਾਲੀ ਪੇਸ਼ ਕਰਦਿਆਂ ਸੁਲਤਾਨ ਬਾਹੂ ਅਤੇ ਬੁੱਲੇ ਸ਼ਾਹ ਦੀ ਸ਼ਾਇਰੀ ਪੰਜਾਬੀਆਂ ਦੀ ਝੋਲੀ 'ਚ ਰੱਜ ਕੇ ਪਾਈ। ਸਨੀਵੇਲ ਟੈਂਪਲ ਦੇ ਰਾਜ ਪਨੌਟ ਅਤੇ ਪ੍ਰਬੰਧਕਾਂ ਵੱਲੋਂ ਜਿੱਥੇ ਗੁਲਸ਼ਨ ਮੀਰ ਅਤੇ ਨੂਰਾ ਭੈਣਾਂ ਦਾ ਸਨਮਾਨ ਕੀਤਾ ਗਿਆ, ਉੱਥੇ ਕਰੀਬ ਅੱਧੀ ਰਾਤ ਤੱਕ ਚੱਲੇ ਸੂਫੀ ਗਾਇਕੀ ਦੇ ਦਰਿਆ ਵਿੱਚ ਹਾਜ਼ਰ ਸਰੋਤੇ ਮਨ ਬਹਿਲਾਵੇ ਦੀਆਂ ਤਾੜੀਆਂ ਲਾਉਂਦੇ ਰਹੇ। ਹਾਜ਼ਰ ਕੁਝ ਸ਼ਖਸੀਅਤਾਂ ਨੇ ਵੀ ਇਹਨਾਂ ਨੂਰਾ ਭੈਣਾਂ ਦੇ ਸ਼ੋਅ ਦੀ ਰੱਜ ਕੇ ਵਡਿਆਈ ਕੀਤੀ। ਸੁਣ ਕੇ ਬਹੁਤ ਹੀ ਆਨੰਦ ਆ ਰਿਹਾ, ਇਹ ਲੜਕੀਆਂ ਬਹੁਤ ਹੀ ਅੱਛੇ ਬਹੁਤ ਹੀ ਅਦਵੀ ਕਲਾਕਾਰ ਨੇ, ਆਪਣੇ ਸੂਫੀਆਨਾ ਰੰਗ ਨੂੰ ਇਹਨਾਂ ਨੇ ਬਹੁਤ ਹੀ ਚੰਗੇ ਢੰਗ ਨਾਲ ਪੇਸ਼ ਕੀਤਾ ਹੈ। ਹਮੇਸ਼ਾ ਅਸੀਂ ਅੱਗੇ ਨੱਚ ਧੜੱਕੇ ਵਾਲੇ ਜਿਹੇ ਵੱਡੇ ਵੱਡੇ ਪ੍ਰੋਗਰਾਮ ਦੇਖਦੇ ਹਾਂ, ਲੇਕਿਨ ਇਸ ਪ੍ਰੋਗਰਾਮ ਦੀ ਖਾਸੀਅਤ ਇਹ ਹੈ ਕਿ ਪਰਿਵਾਰਕ ਸ਼ੋਅ ਹੈ, ਪਰਿਵਾਰਕ ਗੀਤ ਵਿੱਚ ਗਾਏ ਜਾ ਰਹੇ ਨੇ, ਬੈਠ ਕੇ ਸੁਣਨ ਵਾਲਾ ਪ੍ਰੋਗਰਾਮ ਹੈ ਅਤੇ ਸਾਰੇ ਲੋਕ ਬਹੁਤ ਇੰਜੋਏ ਕਰ ਰਹੇ ਆ। ਅੱਜ ਬੇ ਏਰੀਏ ਦੇ ਵਿੱਚ ਸਨੀਵੇਲ ਟੈਂਪਲ ਦੇ ਵਿੱਚ ਜੋਤੀ ਨੂਰਾ ਅਤੇ ਸੁਲਤਾਨਾ ਨੂਰਾ ਦਾ ਪ੍ਰੋਗਰਾਮ ਹੋਇਆ ਔਰ ਬਹੁਤ ਵਧੀਆ ਪ੍ਰੋਗਰਾਮ ਬੇ ਏਰੀਏ ਦੇ ਵਿੱਚ ਹੋਇਆ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਬਾਕੀ ਸ਼ਹਿਰਾਂ ਵਿੱਚ ਵਧੀਆ ਪ੍ਰੋਗਰਾਮ ਹੋਵੇ। ਸਨੀਵੇਲ ਕੈਲੀਫੋਰਨੀਆ ਤੋਂ ਐਸ ਅਸ਼ੋਕ ਭੌਰਾ ਦੇ ਨਾਲ ਅਰਸ਼ਦੀਪ ਸਿੰਘ, ਗਲੋਬਲ ਪੰਜਾਬ ਟੀਵੀ। ਅੱਜ ਦੇ 30 ਮਿੰਟ ਸ਼ੋਅ ਵਿੱਚ ਬਸ ਇੰਨਾ ਹੀ, ਅਗਲੇ ਹਫ਼ਤੇ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਹੈਪਨਿੰਗ ਦੇ ਨਾਲ। ਤਦ ਤੱਕ ਲਈ ਆਪਣੇ ਸਾਥੀ ਅਰਸ਼ਦੀਪ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।